4 ਸਾਲਾਂ ਦੇ ਵਿੱਚ ਡਗ ਫੋਰਡ ਸਰਕਾਰ ਨੇ ਸਿੰਪਲੀ ਉਹ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਨੂੰ ਵਧਾਏ ਆ, ਘਟੇ ਨਹੀਂ ਹੈਗੇ। ਸੋ ਇਹ ਬਹੁਤ ਸੁਣਦੇ ਆ। ਅਸੀਂ ਹਸਪੀਟਲ ਦੀ ਗੱਲ ਕਰਦੇ ਹਾਂ। ਐਕਚੁਅਲੀ ਮੈਂ ਥੋੜੇ ਦਿਨ ਪਹਿਲੇ ਕਿਸੇ ਦੀ ਵੀਡੀਓ ਦੇਖੀ ਸੀਗੀ, ਉਹ ਕਾਫੀ ਬਿਮਾਰ ਸੀਗੇ ਤੇ ਹਸਪੀਟਲ 'ਚ ਲੇਟੇ ਪਏ ਸੀਗੇ ਐਂਡ ਹੀ ਵਾਸ देयर ਫਰੋਮ 4 ਆਵਰਸ ਤੇ ਕੋਈ ਉਹਨਾਂ ਨੂੰ ਦੇਖਣ ਵੀ ਨਹੀਂ ਆਇਆ। ਸੋ NDP ਦਾ ਪਲਾਨ ਹੈਗਾ ਕਿ ਐਂਡ ਈਵਨ ਲਾਸਟ ਇਲੈਕਸ਼ਨ ਦੇ ਵਿੱਚ ਅਸੀਂ ਕਿਹਾ ਸੀ ਕਿ ਅਸੀਂ ਇੱਕ ਤੀਜਾ ਹਸਪੀਟਲ ਬਣਾਉਣਾ ਚਾਹੁੰਦੇ ਹਾਂ ਬਰੈਂਪਟਨ ਕਮਿਊਨਿਟੀ ਵਾਸਤੇ। ਐਂਡ ਈਵਨ ਇਸ 4 ਸਾਲਾਂ ਦੇ ਵਿੱਚ ਅਸੀਂ ਆਪੋਜੀਸ਼ਨ ਮੋਸ਼ਨਸ ਵੀ ਟੇਬਲ ਕੀਤੀਆਂ ਕਿ ਜਿਹੜਾ ਪੀਲ ਮੈਮੋਰੀਅਲ ਅਰਜੈਂਟ ਕੇਅਰ ਸੈਂਟਰ ਹੈ ਇਹਨੂੰ ਵੀ ਇੱਕ ਫੁੱਲ ਸਰਵਿਸ ਹਸਪੀਟਲ ਬਣਾਉਣਾ ਚਾਹੀਦਾ ਹੈ। ਸੋ ਇਹ ਕਮਿਟਮੈਂਟਸ ਅਸੀਂ ਜ਼ਰੂਰ ਬਣਾਈਆਂ ਹੈ। ਜਿਹੜਾ ਲੋਕਾਂ ਨੇ ਇੰਨੇ ਸਾਲ ਟੈਕਸ ਭਰਿਆ ਹੈਗਾ, ਇੰਨੇ ਸਾਲਾਂ ਤੋਂ ਜਿਹੜੇ ਇੱਥੇ ਰਹਿ ਰਹੇ ਨੇ, ਇੱਥੇ ਦੇ ਜੰਪਲ ਵੀ ਨੇ, ਤੇ ਉਹਨਾਂ ਨੂੰ ਲੌਂਗ ਟਰਮ ਕੇਅਰ ਵਿੱਚ ਵਧੀਆ ਫੈਸਿਲਿਟੀਜ਼ ਹਜੇ ਵੀ ਹੈਗਾ ਕਿ ਨਹੀਂ ਮਿਲ ਰਹੀਆਂ ਨੇ। ਸੋ NDP ਜਿੱਤਣ ਤੋਂ ਬਾਅਦ ਕੀ ਇੱਦਾਂ ਦਾ ਡਿਫਰੈਂਟ ਕਰੂਗੀ ਲੌਂਗ ਟਰਮ ਕੇਅਰ ਦੇ ਵਾਸਤੇ? ਫੋਰ ਪ੍ਰੋਫਿਟ ਕੰਪਨੀਜ਼ ਦਾ ਇਹ ਆਪਣੇ ਲੌਂਗ ਟਰਮ ਕੇਅਰ ਹੋਮਸ ਨੂੰ ਆਪਰੇਟ ਕਰਦੇ ਆ। ਇਹਨਾਂ ਦਾ ਮੋਟਿਵ ਹੈਗਾ ਪ੍ਰੋਫਿਟ ਬਣਾਉਣੇ ਨੂੰ, ਰਾਈਟ? ਇਹ ਕੇਅਰ ਦੇ ਵਿੱਚ ਨਹੀਂ ਪਾਉਂਦੇ ਤਾਂ ਹੀ ਸਟਾਫ ਨੂੰ ਘੱਟ ਪੇ ਮਿਲਦੀ ਆ, ਪਰ ਆਲਸੋ ਜਿਹੜੇ ਰੈਜ਼ੀਡੈਂਟਸ ਆ ਉਸ ਲੌਂਗ ਟਰਮ ਕੇਅਰ ਹੋਮਸ ਦੇ ਵਿੱਚ ਉਹਨਾਂ ਨੂੰ ਐਡਿਕੁਏਟ ਕੇਅਰ ਨਹੀਂ ਮਿਲਦੀ। ਜਿਹੜੇ ਲੋਕ ਨੋਰਮਲ ਜੌਬ ਕਰਦੇ, ਸਰਵਾਈਵਿੰਗ ਜੌਬ ਕਰਦੇ, ਉਹਨਾਂ ਦੇ ਲਈ ਤਾਂ ਇੱਥੇ ਰਹਿਣਾ, ਇੱਥੇ ਦੀ ਗੈਸ ਪ੍ਰਾਈਸ ਸਭ ਕੁਝ ਬਹੁਤ ਜ਼ਿਆਦਾ ਹੈ। ਤੇ ਉਹ ਲੋਕਾਂ ਨੂੰ ਜਿਹੜੇ ਸੋਚ ਰਹੇ ਨੇ ਮੂਵ ਹੋਣ ਦਾ ਜਾਂ ਬਰੈਂਪਟਨ ਛੱਡਣ ਦਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? 1 ਬੈਡਰੂਮ ਬੇਸਮੈਂਟ ਵਿੰਡੋਜ਼ ਨਹੀਂ ਹੈਗੇ, ਕੁਝ ਵੀ ਨਹੀਂ ਹੈਗਾ, 1700 ਰੈਂਟ। ਮਤਲਬ ਇੰਨੇ ਸਪੈਸ਼ਲੀ ਬੇਸਮੈਂਟਸ ਦੇ ਘਰਾਂ ਦੇ ਰੈਂਟ ਬਾਏ ਕਰਨਾ ਤਾਂ ਐਂਡ ਵਾਲੀ ਗੱਲ ਹੋ ਗਈ। ਪਹਿਲਾਂ ਤਾਂ ਰੈਂਟ ਹੀ ਬਹੁਤ ਜ਼ਿਆਦਾ ਹਾਈ ਨੇ, ਤਾਂ ਇਹਨੂੰ ਲੈ ਕੇ ਗਵਰਨਮੈਂਟ ਕੁਝ ਕਰ ਰਹੀ ਹੈ? NRI TV ਦੇਖ ਰਹੇ ਸਾਡੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਅੱਜ ਦੇ ਸਾਡੇ ਪੋਲੀਟੀਕਲ ਸ਼ੋਅ ਵਿੱਚ। ਸਭ ਤੋਂ ਪਹਿਲਾਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦਾ ਸ਼ੋਅ ਇਸ ਲਈ ਸਪੈਸ਼ਲ ਹੈ ਕਿਉਂਕਿ ਅੱਜ ਮੇਰੇ ਨਾਲ ਇੱਕ ਬਹੁਤ ਸਪੈਸ਼ਲ ਗੈਸਟ ਨੇ Dr.Sara ਸਿੰਘ, ਜੋ ਕਿ NDP ਪਾਰਟੀ ਦੇ ਡਿਪਟੀ ਲੀਡਰ ਨੇ ਓਨਟਾਰੀਓ ਦੇ, ਅਤੇ ਜਿਹੜੇ ਹੁਣ 2 ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ ਉਹਨਾਂ ਵਿੱਚ ਬਰੈਂਪਟਨ ਸੈਂਟਰ ਦੇ MPP ਕੈਂਡੀਡੇਟ ਵੀ ਨੇ। So I'm very glad to have you, Sara. It feels really good, and thank you so much for being here. Thank you so much, Neha, for having me, and thanks to all the viewers tuning in today. And how's your day going? It's going very well. It's very busy. I see both campaign trail de vich momentum gain karde hain, so just keeping busy, but enjoying every single day. That is really nice. So Sara, मेरा सब तो पहला क्वेश्चन यही हैगा कि डोर नॉकिंग होंदी है जो इलेक्शन आउंदे ने, सब तो पहला साडे दरवाज़िਆਂ ਦੇ ਉੱਤੇ ਜਿਹੜੇ ਲੀਡਰ ਦੇਖਣ ਨੂੰ ਮਿਲਦੇ ਆ ਸਾਨੂੰ ਕਿ ਸਾਨੂੰ ਵੋਟ ਪਾਓ, ਪ੍ਰਮੋਸ਼ਨ ਕਰਦੇ ਨੇ। ਸੋ ਤੁਸੀਂ ਬਰੈਂਪਟਨ ਸੈਂਟਰ ਵਿੱਚ ਜੇ ਡੋਰ ਨੋਕਿੰਗ ਕਰ ਰਹੇ ਆ, ਉਹਦੇ ਵਿੱਚ ਲੋਕਾਂ ਦਾ ਰਿਸਪੌਂਸ ਕੀ ਮਿਲ ਰਿਹਾ ਤੁਹਾਨੂੰ? ਕਿ ਲੋਕਾਂ ਦੇ ਕਿਹੜੇ ਇਸ਼ੂ ਸਾਹਮਣੇ ਆ ਰਹੇ ਨੇ ਤੇ ਲੋਕ ਕੀ ਰਿਐਕਟ ਕਰ ਰਹੇ ਨੇ NDP ਵੱਲੋਂ ਵੋਟ ਪਾਉਣ ਲਈ? ਜ਼ਰੂਰ। ਹੁਣ ਡੋਰ ਨੌਕਿੰਗ ਅਸੀਂ ਸਾਰੇ ਇਲੈਕਸ਼ਨ ਤੋਂ ਬਾਅਦ ਵਿੱਚ ਵੀ ਕੀਤਾ ਸੀ। ਸੋ we've stayed connected to the community for the last 4 years, ਪਰ ਜਦ ਅਸੀਂ ਡੋਰ ਨੌਕਿੰਗ ਕਰਦੇ ਹਾਂ ਇਸ਼ੂਜ਼ ਜਿਹੜੀਆਂ ਇਹ ਬਹੁਤ ਸਿਮਿਲਰ ਆ ਬਿਕਾਜ਼ ਕਮਿਊਨਿਟੀ ਦੇ ਵਿੱਚ ਬਹੁਤ ਕੰਸਰਨ ਹੈ ਕਿ ਜਿਹੜੀ ਹਸਪੀਟਲ ਆ ਬਰੈਂਪਟਨ ਦੇ ਵਿੱਚ ਸਾਡੇ ਕੋਲ ਹੈਲਥ ਕੇਅਰ ਸਰਵਿਸਿਜ਼ ਨਹੀਂ ਹੈਗੀਆਂ। ਓਨਲੀ 1 ਹਸਪੀਟਲ ਆ ਬਰੈਂਪਟਨ ਦੇ ਵਿੱਚ। ਈਵਨ 2018 ਇਲੈਕਸ਼ਨ ਦੇ ਵਿੱਚ ਅਸੀਂ ਸੁਣਿਆ ਸੀ, ਪਰ ਮੈਂ ਐਕਚੁਅਲੀ ਬਰੈਂਪਟਨ ਦੇ ਵਿੱਚ ਜੰਮੀ ਪਾਲੀ and so even jad main growing up dekhya si ke sade community de vich only 1 hospital hunda si, and even jad nama hospital baniya si oh over capacity si, so hallways de vich community wait kardi si jad main apne aap family naal jana assi bhi wait karde si. So this is the number 1 issue at the doors. Dooji issue hegi auto insurance di hun Ford sarkar ne and liberals ne promises banaiyan si ke assi ਤੁਹਾਡੇ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਨੂੰ ਘਟਾਓਗੇ, ਪਰ ਹੁਣ ਅਸੀਂ ਦੇਖਿਆ ਕਿ 15 years ਲਿਬਰਲਸ ਦੇ ਨਾਲ, ਪਰ ਆਲਸੋ 4 ਸਾਲਾਂ ਦੇ ਵਿੱਚ ਡਗ ਫੋਰਡ ਸਰਕਾਰ ਨੇ ਸਿੰਪਲੀ ਉਹ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਨੂੰ ਵਧਾਏ ਆ, ਘਟੇ ਨਹੀਂ ਹੈਗੇ। ਸੋ ਇਹ ਬਹੁਤ ਸੁਣਦੇ ਆ ਬਿਕਾਜ਼ ਅਫੋਰਡੇਬਿਲਿਟੀ ਦੀ ਇਸ਼ੂ ਆ। ਹੁਣ ਗੱਲ ਕਨੈਕਟਡ ਆ ਇਸ ਆਟੋ ਇੰਸ਼ੋਰੈਂਸ ਪ੍ਰੀਮੀਅਮ ਦੀ ਗੱਲ ਤੇ।
जब कम्यूनिटी सानू दसदी है कि बहुत वरीड हाँ कि कॉस्ट ऑफ हाउसिंग उपर जाती कॉस्ट ऑफ फूड सारे जोड़े घर के किस्ते हैं ये बढ़ते जाते हैं yet wages उन्होंने स्टैगनेट रहते हैं सो फिक्र बहुत है सो तां ही असी प्रपोज किया कि you know auto insurance नू घटा सकते हैं because it helps with affordability एक होर एक इशू जी आती है time and time again is youth का जो education mental health supports जड़ियाँ चाहिए families बहुत worried हैं कि स्कूलों दे विच जिहड़ा quality of education नियाणियां वास्ते होना चाहिए and you know future generations वास्ते वो simply cuts and cuts दे नाल थोड़ा बुरा हाल होया है स्कूलों दे विच so these issues we hear time and time again from the community and you know it's unfortunate but that's why we're door knocking to make sure we keep fighting for those issues जी सो जिसे तुसी हॉस्पिटल की गल करते हैं एक्चुअली मैं थोड़े दिन पहले किसी की वीडियो देखी सी वो काफ़ी बीमार से हॉस्पिटल च लेटे पे एंड ही वॉज देयर फ्रॉम 4 आवर्स तो कोई उन्होंने देखने भी नहीं आया तो जो कोविड का टाइम रहा है उदों भी सेम इशू रहा स्टाफ नहीं सी ब्रैम्पटन च एको ही हॉस्पिटल उत्थे तुसीं जांदे हैगे आ सो हुण असीं NDP को की उम्मीद कर सकते हैं कि वो की डिफरेंट करनगे जे जितणगे रैदर दैन बाकी पार्टीज़ नालों जरूर हम जब असी ब्रैम्पटन के बारे सोच करते हैं इन ब्रैम्पटन सानू कदे नहीं अपना फेयर शेयर ऑफ प्रोविंशियल हैल्थ केयर फंडिंग मिली सो तां ही साडी हॉस्पिटल ओवर कैपेसिटी रहिंदी है एंड जिहड़ी स्टाफिंग आ ओह शॉर्टेजेस हुंदियां ईवन पैंडेमिक दे विच असी देखिया कि कोड ऑरेंज कॉल कीता सी विलियम ओसलर ने बिकॉज सिंपली स्टाफ है नहीं सी सर्विस करने नू एंड दिस इज अ बिग प्रॉब्लम ईवन बिफोर द पैंडेमिक जिद्दां सानू पता है लिबरल सरकार ने इनएडिक्वेट funding ਦਿੱਤੀ ਸੀ Brampton the community ਨੂੰ ਸਾਡੀ hospital always over capacity ਹੋਈ ਸੀ and for ਸਰਕਾਰ ਦੇ ਜਿਹੜੇ cuts bill 124 ਇਹ ਸਾਡੇ nurses ਨੂੰ ਇਸ province ਦੇ ਇੱਕ exodus ਹੋਣ ਲੱਗਾ because ਉਹਨਾਂ ਨੂੰ fair pay ਨਹੀਂ ਮਿਲਦੀ so NDP ਦਾ plan ਹੈਗਾ ਕਿ and even last election ਦੇ ਵਿੱਚ ਅਸੀਂ ਕਿਹਾ ਸੀ ਕਿ ਅਸੀਂ ਇੱਕ ਤੀਜਾ hospital ਬਣਾਉਣਾ ਚਾਹੁੰਦੇ ਹਾਂ Brampton community ਵਾਸਤੇ and even ਇਸ 4 ਸਾਲਾਂ ਦੇ ਵਿੱਚ ਅਸੀਂ opposition motions ਵੀ table ਕੀਤੀਆਂ ਕਿ ਜਿਹੜਾ Peel Memorial urgent care center in a week a full service hospital बनाना चाहिए so यह commitments असी जरूर बनाई है also मैं अपना final legislative session दे विच एक motion table कीता सी to bring a standalone cancer care center to the community of Brampton and so यह जे proposals दे नाल असी healthcare infrastructure increase कर सकते हैं पर एक बढ़िया जड़ा असी you know plan कराया हुआ है is to make sure that we hire and recognize the credentials of internationally trained nurses and other medical professionals ਹੁਣ ਸਾਨੂੰ ਪਤਾ ਹੈ ਕਿ from around the world ਇੱਥੇ ਸਾਡੇ community of Brampton ਦੇ ਵਿੱਚ community settle ਹੁੰਦੀ ਹੈ ਪਰ ਬਹੁਤ community members ਜਿਹੜੇ immigrants ਆ ਉਹਨਾਂ ਦੇ credentials recognize ਨਹੀਂ ਹੁੰਦੇ ਜਿਹੜੇ ਉਹਨਾਂ ਨੂੰ already training and supports ਮਿਲਦੀਆਂ so ਤਾਂ ਹੀ ਅਸੀਂ ਉਹਨਾਂ ਦੇ credentials recognize ਕਰਨਾ ਚਾਹੁੰਦੇ ਹਾਂ because it's an important part of the puzzle ਜੇ ਅਸੀਂ hospital ਬਣਾਉਂਗੇ ਪਰ staff ਨਹੀਂ ਹੋਣਗੇ ਫਿਰ ਕੀ ਫਾਇਦਾ ਹੈ ਨਹੀਂ so ਅਸੀਂ ਕਹਿੰਦੇ ਹਾਂ ਕਿ ਨਾਲ ਦੇ ਨਾਲ health ਦਾ infrastructure increase ਕਰਨਾ पर जी फंडिंग चाहिए स्टाफिंग वास्ते ह्यूमन रिसोर्सिस वास्ते वो भी असी फिक्स करना चाहते हैं जी सो हॉस्पिटल की जो गल आती है नाल ही लॉन्ग टर्म केयर जिहड़ा लोगों ने इन्ने साल टैक्स भरिया हैगा इन्ने सालों तो जिहड़े इत्थे रह रहे ने इत्थे दे जंपल भी ने तो उन्होंने लॉन्ग टर्म केयर विच वधिया फैसिलिटीज़ हजे भी हैगा कि नहीं मिल रही ने सो NDP जितन तो बाद की इहदा डिफरेंट करूगी लॉन्ग टर्म केयर दे वास्ते जरूर हम जब असी लॉन्ग टर्म केयर के बारे सोच करते हैं you know बहुत horrific situation होया सी लॉन्ग टर्म केयर होम्स दे विच पर यह decades of neglect दे नाल होया सी जो सिस्टम देखिया सी हम 2008 ਦੇ ਵਿੱਚ ਤਦ SARS ਦਾ ਕਮਿਸ਼ਨ ਹੋਇਆ ਸੀ ਲਿਬਰਲ ਸਰਕਾਰ ਸੀ ਉਹਨਾਂ ਨੇ very clear recommendations ਦਿੱਤੀਆਂ ਸੀ ਗਵਰਨਮੈਂਟ ਨੂੰ ਕਿ ਕਿੱਦਾਂ ਪੈਂਡੈਮਿਕ ਦਾ preparedness ਹੋਣਾ ਚਾਹੀਦਾ ਸੀ ਪਰ long term care ਦੇ ਵਿੱਚ ਬਹੁਤ privatization ਹੋਇਆ ਹੋਇਆ ਹੈ ਜਿਹੜੇ
for profit companies ਆ ਇਹ ਆਪਣੇ long term care homes ਨੂੰ operate ਕਰਦੇ ਆ ਇਹਨਾਂ ਦਾ motive ਹੈਗਾ profit ਬਣਾਉਣੇ ਨੂੰ right ਇਹ care ਦੇ ਵਿੱਚ ਨਹੀਂ ਪਾਉਂਦੇ ਤਾਂ ਹੀ staff ਨੂੰ ਘੱਟ pay ਮਿਲਦੀ ਆ ਪਰ also ਜਿਹੜੇ residents ਆ ਉਸ long term care homes ਦੇ ਵਿੱਚ ਉਹਨਾਂ ਨੂੰ adequate care ਨਹੀਂ ਮਿਲਦੀ so ਸਾਡੀ plan ਹੈਗੀ ਕਿ ਜਿਹੜੀ long term care profit ਆ ਉਹ ਅਸੀਂ ਹਟਾਉਣਾ ਚਾਹੁੰਦੇ ਹਾਂ ਇੱਕ public system ਹੋਣੀ ਚਾਹੀਦੀ ਹੈ ਜਿਹੜੀ publicly operated ਹੈ publicly funded ਹੈ taxpayers ਅਸੀਂ private corporations ਨੂੰ ਆਪਣੇ tax dollars ਦਿੰਦੇ ਆ ਇਹਨਾਂ ਨੂੰ function ਕਰਨੇ ਨੂੰ and ਇਹ inadequate job ਕਰਦੇ ਆ so ਅਸੀਂ propose ਕੀਤਾ ਹੈ that we will end the for-profit care in Ontario and ਜਿਹੜੇ municipal not-for-profit homes ਆ ਉਹਨਾਂ ਦੇ ਵਿੱਚ investments ਕਰਨਾ ਚਾਹੁੰਦੇ ਆ but ਨਾਲ ਦੀ ਨਾਲ ਅਸੀਂ across the board ਭਾਵੇਂ ਸਾਡੇ South Asian community ਦੇ ਵਿੱਚ ਸੋਚੋ ਪਰ European community, Portuguese, African ਸਾਰੇ communities ਦੇ ਵਿੱਚ ਆਪਣੇ ਜਿਹੜੇ elders ਆ ਬਜ਼ੁਰਗ ਆ ਉਹਨਾਂ ਨੂੰ ਘਰੇ ਰੱਖਣਾ ਚਾਹੁੰਦੇ ਆ so a part of our plan is also about investing in home care ਜੇ ਅਸੀਂ home care ਦੇ ਵਿੱਚ investments ਵੀ ਬਣਾਉਂਗੇ ਜਿਹੜੇ ਬਜ਼ੁਰਗ ਆ ਜਿਹੜੇ family members ਦੀ needs ਹੈਗੀਆਂ ਅਸੀਂ ਘਰੇ ਰੱਖ ਕੇ ਉਹਨਾਂ ਨੂੰ provide ਕਰ ਸਕਦੇ ਹਾਂ PSW nurses ਘਰੇ ਹੋ ਸਕਦੇ ਆ ਜਿੱਦਾਂ ਕਹਿੰਦੇ ਆ smaller village model ਜੇ housing ਬਣਾਉਣੀ seniors ਵਾਸਤੇ ਬੜੇ ਬੜੇ institutions ਨਹੀਂ ਹੈਗੇ ਇਹ smaller complexes ਆ ਜਿੱਦਾਂ ਉਹਨਾਂ ਨੂੰ ਇੱਕ sense of community ਹੋਊਗੀ so ਅਸੀਂ ਇਹ ਜਿਹੇ proposals ਬਣਾਏ ਕਿ ਜਿਹੜੇ system ਨੂੰ ਥੋੜਾ ਜਿਹਾ revolutionize ਕਰ ਸਕਦੇ ਆ and more culturally appropriate care ਮਿਲ ਸਕਦੀ ਹੈ communities ਵਾਸਤੇ ਓਕੇ ਸੋ ਅਸੀਂ ਉਮੀਦ ਕਰਦੇ ਹਾਂ ਤੁਹਾਡੀਆਂ ਗੱਲਾਂ ਨਾਲ ਕਿ ਬਰੈਂਪਟਨ 'ਚ ਹੋਰ ਹਸਪੀਟਲ ਬਣਾਏ ਜਾਣ ਹੈਲਥ ਕੇਅਰ ਬੇਸਿਕ ਹੈ ਕਿਉਂਕਿ ਜੇ ਆਪਣੀ ਸਿਹਤ ਹੀ ਨਹੀਂ ਹੈਗੀ ਫਿਰ ਆਹ ਕੰਮ ਪੈਸਾ ਕਿਸੇ ਕੰਮ ਦਾ ਹੀ ਨਹੀਂ ਹੈਗਾ ਜੇ ਸਾਨੂੰ ਵੇਟ ਕਰਨਾ ਪੈ ਰਿਹਾ ਟ੍ਰੀਟਮੈਂਟ ਦੇ ਲਈ ਹੀ ਇੰਨਾ ਸੋ ਇਹਦੇ ਨਾਲ ਜਿਹੜਾ ਅੱਜ ਹੁਣ ਸਭ ਤੋਂ ਜ਼ਿਆਦਾ ਹਰ ਇੱਕ ਨੋਰਮਲ ਇਨਸਾਨ ਦੇ ਦਿਮਾਗ 'ਚ ਮੁੱਦਾ ਚੱਲਦਾ ਹੈਗਾ ਉਹ ਹੈਗਾ ਗੈਸ ਪ੍ਰਾਈਸਿਸ ਗੈਸ ਦੇ ਪ੍ਰਾਈਸ ਇੰਨੇ ਜ਼ਿਆਦਾ ਹਾਈ ਨੇ ਸਿਰਫ ਗੈਸ ਦੇ ਹੀ ਨਹੀਂ ਹੁਣ ਘਰਾਂ ਦੇ ਪ੍ਰਾਈਸ ਲਾਈਕ ਮੈਂ ਆਪਣੇ ਫਰੈਂਡ ਸਰਕਲ 'ਚ ਵੀ ਦੇਖਦੀ ਹਾਂ ਲੋਕ ਮੂਵ ਹੋ ਰਹੇ ਆ ਕੈਲਗਰੀ ਅਲਬਰਟਾ ਬਿਕੋਜ਼ ਉਹ ਕਹਿੰਦੇ ਆ ਕਿ ਬਰੈਂਪਟਨ 'ਚ ਘਰ ਲੈਣਾ ਬਹੁਤ ਔਖਾ ਹੋ ਗਿਆ ਇੰਪੋਸੀਬਲ ਹੋ ਗਿਆ ਹੋਇਆ ਤੇ ਜਿਹੜੇ ਲੋਕ ਨੋਰਮਲ ਜੌਬ ਕਰਦੇ ਸਰਵਾਈਵਿੰਗ ਜੌਬ ਕਰਦੇ ਉਹਨਾਂ ਦੇ ਲਈ ਤਾਂ ਇੱਥੇ ਰਹਿਣਾ ਇੱਥੇ ਦੇ ਗੈਸ ਪ੍ਰਾਈਸ ਸਭ ਕੁਝ ਬਹੁਤ ਜ਼ਿਆਦਾ ਹੈ ਤੇ ਉਹ ਲੋਕਾਂ ਨੂੰ ਜਿਹੜੇ ਸੋਚ ਰਹੇ ਨੇ ਮੂਵ ਹੋਣ ਦਾ ਜਾਂ ਬਰੈਂਪਟਨ ਛੱਡਣ ਦਾ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਰੀਜ਼ਨ ਹੋਣਾ ਚਾਹੀਦਾ ਕਿ ਬਰੈਂਪਟਨ ਇਜ਼ ਸਟਿਲ ਅ ਗੁੱਡ ਪਲੇਸ ਟੂ ਲਿਵ No, ਜ਼ਰੂਰ now you know ਮੈਂ ਇੱਥੇ Brampton community ਦੇ ਵਿੱਚ almost 37 years ਹੋ ਗਏ ਇੱਥੇ ਰਹਿੰਦੇ ਨੂੰ it's a beautiful city and we should be proud of our community but ਜਿੱਦਾਂ ਤੁਸੀਂ ਕਿਹਾ you know the cost of living ਬਹੁਤ ਵੱਧਦੀ ਜਾਂਦੀ ਹੈ ਸਾਰੇ families ਵਾਸਤੇ so ਤਾਂ ਹੀ ਅਸੀਂ propose ਕੀਤਾ ਹੈ ਕਿ there are solutions ਇੱਕ ਤਾਂ ਜਿਹੜੀ ਗੈਸ ਆ ਉਹਦੀ price regulate ਕਰ ਸਕਦੇ ਹਾਂ ਇੱਥੇ province of Ontario ਦੇ ਵਿੱਚ ਨਾਲ ਦੀ ਨਾਲ ਜਿੱਦਾਂ ਅਸੀਂ ਕਿਹਾ ਜਿਹੜੀ auto insurance premiums ਆ ਉਹਨੂੰ ਘਟਾਉਣੇ ਚਾਹੀਦੇ ਆ ਵੱਧਦੇ ਜਾਂਦੇ ਆ ਪਰ ਹਾਊਸਿੰਗ ਦੇ ਬਾਰੇ you know rent control ਦੇ measures ਅਸੀਂ implement ਕਰ ਸਕਦੇ ਹਾਂ ਹਾਊਸਿੰਗ ਜਿਹੜੀ ਹੈ ਜਿਹੜੇ first time home buyers ਆ ਉਹਨੂੰ assistance ਦੇ ਸਕਦੇ ਆ so there's a lot of options to help make life more affordable but ਜਿਹੜੀ political will ਚਾਹੀਦੀ ਆ ਇਸ policies ਨੂੰ implement ਕਰਨੇ ਨੂੰ and real relief ਦੇਣੇ ਨੂੰ ਉਹਦਾ ਗਵਰਨਮੈਂਟ ਦਾ ਹੱਕ ਬਣਦਾ ਹੈ ਇਸ issues ਤੇ address ਕਰਨੇ ਨੂੰ and they failed to do that and so ਤਾਂ ਹੀ both families ਇੱਦਾਂ feel ਕਰਦੇ ਆ ਕਿ maybe ਦੂਜੇ provinces ਦੇ ਵਿੱਚ life is less expensive ਪਰ ਇੱਦਾਂ ਨਹੀਂ ਹੋਣਾ ਚਾਹੀਦਾ ਇੱਥੇ ਬਰੈਂਪਟਨ ਦੇ ਵਿੱਚ ਇੱਕ ਵਧੀਆ we're growing global city ਹੁਣ ਇੰਡੀਆ ਦੇ ਜਾ ਕੇ ਬਰੈਂਪਟਨ ਕਿਉਂ ਸਾਰਿਆਂ ਨੂੰ ਪਤਾ ਹੈ ਬਰੈਂਪਟਨ ਕਿੱਥੇ ਹੈ right so we are a huge global city and so we should feel proud of that what we need to do is demand better for the city for the next generation so that the services we need the supports we deserve those are there as we grow as a city those services have to grow with us ਜੀ ਸੋ ਘਰਾਂ ਦੇ ਰੈਂਟ ਮਤਲਬ ਘਰ ਐਕਸਪੈਂਸਿਵ ਨੇ ਉਹ ਤਾਂ ਚਲੋ ਅਲੱਗ ਮੁੱਦਾ ਹੈ ਹੁਣ ਜਿਹੜਾ ਹੋਰ ਮੁੱਦਾ ਉਹ ਇਹ ਵੀ ਹੈਗਾ ਕਿ ਜਿਹੜੇ ਰੈਂਟ ਨੇ ਬੇਸਮੈਂਟਸ ਦੇ ਜਦੋਂ ਤੁਸੀਂ ਘਰ ਹੁਣ ਰੈਂਟ ਕਰਨ ਜਾਂਦੇ ਆ ਤਾਂ ਤੁਸੀਂ ਯੂਜੂਅਲੀ ਸੋਸ਼ਲ ਮੀਡੀਆ ਖੋਲੋਗੇ ਜਾਂ ਟਿਕਟੋਕ ਵਗੈਰਾ ਤੇ ਯੂਜ਼ ਕਰੋਗੇ ਤਾਂ ਤੁਸੀਂ ਦੇਖੋਗੇ ਉੱਥੇ ਇੰਨੀਆਂ ਵੀਡੀਓਜ਼ ਪਈਆਂ ਹੋਈਆਂ ਨੇ ਕਿ ਜਿਹੜੇ ਓਨਰਸ ਨੇ 1 ਬੈਡਰੂਮ ਬੇਸਮੈਂਟ ਵਿੰਡੋਜ਼ ਨਹੀਂ ਹੈਗੇ ਕੁਝ ਵੀ ਨਹੀਂ ਹੈਗਾ 1700 ਰੈਂਟ ਮਤਲਬ ਇੰਨੇ ਸਪੈਸ਼ਲੀ ਬੇਸਮੈਂਟਸ ਦੇ ਘਰਾਂ ਦੇ ਰੈਂਟ ਬਾਏ ਕਰਨਾ ਤਾਂ ਐਂਡ ਵਾਲੀ ਗੱਲ ਹੋ ਗਈ ਪਹਿਲਾਂ ਤਾਂ ਰੈਂਟ ਹੀ ਬਹੁਤ ਜ਼ਿਆਦਾ ਹਾਈ ਨੇ ਤਾਂ ਇਹਨੂੰ ਲੈ ਕੇ ਗਵਰਨਮੈਂਟ ਕੁਝ ਕਰ ਰਹੀ ਹੈ ਤਾਂ ਕਿ ਲੋਕ ਜਿਹੜੇ ਨੇ ਘੱਟੋ ਘੱਟ ਅਫੋਰਡੇਬਲ ਪ੍ਰਾਈਸਿਸ 'ਚ ਰਹਿ ਸਕਣ
ਜ਼ਰੂਰ ਹੁਣ ਜਦ ਅਸੀਂ ਇਸ਼ੂ ਤੇ ਦੇਖਦੇ ਹਾਂ ਸਪੈਸ਼ਲੀ ਬ੍ਰੈਂਪਟਨ ਕਮਿਊਨਿਟੀ ਦੇ ਵਿੱਚ ਅਸੀਂ ਬਹੁਤ ਦੇਖਿਆ ਹੈ ਕਿ there are illegal units ਜਿਹੜੇ ਬਣਾਏ ਹੋਏ ਆ and rent ਤੇ ਮਿਲਦੇ ਆ there are unsafe units ਜਿਹੜੇ you know fire marshal ਦੇ ਚੀਫ ਦੇ ਨਾਲ ਐਕਚੁਅਲੀ ਮੈਂ ਗੱਲ ਕੀਤੀ ਸੀ ਬਹੁਤ ਬੜੀ ਗੱਲ ਹੈ ਕਿ ਸੇਫਟੀ ਦੀ ਇਸ਼ੂ ਹੈ ਸਾਰਿਆਂ ਵਾਸਤੇ illegal units ਦੇ ਵਿੱਚ so there are mechanisms ਜਿਹੜਾ ਅਸੀਂ ਵੀ ਪ੍ਰਪੋਜ਼ ਕੀਤਾ ਹੈ ਇਹ ਜਿਹੜੇ secondary suites ਆ ਇਹਨੂੰ safe ਬਣਾਉਣੇ ਵਾਸਤੇ you know we housing supply ਦੀ issue ਆ so ਕਈ ਵਾਰੀ ਕੋਈ ਆਪਣਾ basement ਜਾਂ room rent ਕਰਦਾ ਹੈ to help afford the mortgage as well ਜਾਂ also ਕਿਸੇ ਨੂੰ shelter ਦੇਣੇ ਨੂੰ ਪਰ safe ਹੋਣਾ ਚਾਹੀਦਾ ਹੈ ਸਾਰਿਆਂ ਵਾਸਤੇ so ਅਸੀਂ ਜੋ ਤਾਂ ਹੀ rent control propose ਕੀਤੀ ਹੈ ਕਿ ਜਿਹੜੀ rents ਵੱਧਦੀਆਂ ਜਾਂਦੀਆਂ unfairly unjustly ਇਹਨੂੰ ਹਟਾਉਣਾ ਚਾਹੀਦਾ ਹੈ ਪਰ ਨਾਲ ਦੀ ਨਾਲ ਜਿਹੜੀ homes ਚਾਹੀਦੀਆਂ construction ਚਾਹੀਦੀ ਹੈ ਘਰਾਂ ਦੀ ਅਸੀਂ ਉਹ ਕਿੰਨਾ supply ਨੂੰ increase ਕਰ ਸਕਦੇ ਹਾਂ ਪਰ also diversity ਹੋਣੀ ਚਾਹੀਦੀ ਹੈ supply ਦੇ ਵਿੱਚ ਜੇ simply ਅਸੀਂ $1 million homes ਬਣਾਉਂਗੇ ਫਿਰ ਜਿਹੜੇ student housing ਆ ਜਿਹੜੇ single ਬੰਦੇ ਆ apartment units ਚਾਹੀਦੀਆਂ ਉਹ ਵੀ ਨਾਲ ਦੀ ਨਾਲ ਹੋਣੀਆਂ ਚਾਹੀਦੀਆਂ so we need that diversity the missing middle but we also need to make sure that we're helping to create secondary units that are safe that are legal so that people can afford them as well ਜੀ ਸੋ ਇੱਕ ਹੋਰ ਮੈਂ ਰੀਸੈਂਟਲੀ ਜਸ ਤੁਹਾਡਾ ਇੰਟਰਵਿਊ ਸੁਣਿਆ ਸੀਗਾ ਉਹ ਸੀਗਾ 407 ਟੂਲ ਰੂਟ ਬਾਰੇ ਕਿ ਜਿਹੜਾ 407 ਹੈਗਾ ਜਿੱਥੇ ਅਸੀਂ ਡਰਦੇ ਜਾਂਦੇ ਨਹੀਂ ਗਲਤੀ ਨਾਲ ਚੱਲ ਜਾਂਦੇ ਹੁੰਦਾ ਸਾਨੂੰ ਕੀ ਕਰੇ ਰੈਂਟ ਆਊਗਾ ਫਿਰ ਆਊਗਾ ਸੋ ਉਹਨੂੰ ਮੈਂ ਸੁਣਿਆ ਤੁਸੀਂ ਕਿ ਕਮਰਸ਼ੀਅਲ ਡਰਾਈਵਰਸ ਦੇ ਲਈ ਫ੍ਰੀ ਕਰ ਰਹੇ ਆ ਸੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜ਼ਰੂਰ you know that's something both proud I think ਜਿੱਦਾਂ ਤੁਸੀਂ ਕਿਹਾ you know so many ਸਾਡੇ community ਦੇ ਵਿੱਚ ਡਰਦੇ ਜਾਂਦੇ ਆ use ਕਰਦੇ ਨੂੰ ਸੋਚ ਕਰਦੇ oh my god ਕਿੰਨਾ pay ਕਰੂੰਗੇ ਇਸ trip ਵਾਸਤੇ and unfortunate you know 1999 ਦੇ ਵਿੱਚ actually PC government ਨੇ 407 ਨੂੰ privatize ਕੀਤਾ ਸੀ so public dollars ਨੇ ਇਸ infrastructure construct ਕੀਤਾ ਹੈ ਪਰ ਅਸੀਂ we could never really use it and so ਤਾਂ ਹੀ ਅਸੀਂ propose ਕੀਤਾ ਹੈ ਕਿ instead of building another highway ਜਿਹੜਾ 10 ਸਾਲ ਲੱਗੂਗਾ project ਵਾਸਤੇ $10 billion plus ਲੱਗੂਗੇ why not use ਜਿਹੜਾ infrastructure already existing but underutilized and ਅਸੀਂ immediately use ਕਰ ਸਕਦੇ ਹਾਂ so ਤਾਂ ਹੀ ਅਸੀਂ commercial trucks ਵਾਸਤੇ propose ਕੀਤਾ ਹੈ ਕਿ ਉਹ 407 toll free ਵਰਤ ਸਕਦੇ ਹਾਂ and that's something they can do immediately you know a practical solution ਜਿਹੜਾ 407 last year ਦੇ ਵਿੱਚ actually over $1 billion ਦਾ penalty incur ਕੀਤਾ ਹੈ ਉਹਨਾਂ ਨੇ because of the high tolls and underutilization so province Fort Sarkar ਕਹਿੰਦੇ ਅਸੀਂ ਉਹ penalty collected ਨਹੀਂ ਕਰਨਾ ਚਾਹੁੰਦੇ so actually NDP ਕਹਿੰਦੀ ਹੈ no it's a private corporation a penalty people of Ontario ਨੂੰ ਉਹ ਕਰਦੇ ਆ so ਨਾਲ ਦੀ ਨਾਲ ਅਸੀਂ ਸਾਡੇ community ਨੂੰ return ਕਰਨਾ ਚਾਹੁੰਦੇ ਹਾਂ so we're giving it back to drivers to help ease the congestion and get them off some of the other highways and using this infrastructure that runs through our communities ਓਕੇ ਸੋ ਜੇ ਇਸ ਇਲੈਕਸ਼ਨ ਵਿੱਚ NDP ਜਿੱਤਦੀ ਹੈ ਸੋ NDP ਇਹਦਾ ਦਾ ਕੀ ਹੁਣ ਹੋਰ ਡਿਫਰੈਂਟ ਕਰੂਗੀ ਜੋ ਕੰਜ਼ਰਵੇਟਿਵ ਨਹੀਂ ਕਰ ਪਾਈ ਤੇ NDP ਜਿਹੜਾ ਹੈ ਹੈਲਥ ਕੇਅਰ ਤੇ ਰੈਂਟ ਤੋਂ ਇਲਾਵਾ ਹੋਰ ਕੀ ਕਰੂਗੀ ਵਧੀਆ ਕਿ ਲੋਕਾਂ ਨੂੰ ਹੋਏ ਕਿ ਆਪਾਂ ਦੁਬਾਰਾ NDP ਨੂੰ ਵੋਟ ਪਾਣੀ ਹੈ ਜ਼ਰੂਰ ਹੁਣ ਜਦ ਅਸੀਂ NDP ਦੇ ਬਾਰੇ ਸੋਚ ਕਰਦੇ ਹਾਂ you know we've proposed to do things like invest in mental health care ਹੁਣ ਸਾਡੇ ਕਮਿਊਨਿਟੀਆਂ ਦੇ ਵਿੱਚ mental health care ਦਾ crisis and services and supports simply ਹੈ ਨਹੀਂ ਉੱਥੇ you know even pandemic ਦੇ ਪਹਿਲਾਂ almost a 2-year wait list ਹੁੰਦਾ ਸੀ mental health services ਵਾਸਤੇ it's unacceptable ਇਸ province ਦੇ ਵਿੱਚ ਭਾਵੇਂ ਇੱਥੇ cities ਦੇ ਹੋਵੇ north ਦੇ ਵਿੱਚ ਹੋਵੇ services ਜ਼ਰੂਰ ਚਾਹੀਦੀਆਂ so we've proposed to make sure that it's universal access ਕਿ also cost ਨਾ ਹੋਵੇ ਕਮਿਊਨਿਟੀਆਂ ਨੂੰ ਕਿ ਇਹ ਜਿੱਦਾਂ ਅਸੀਂ ਦੂਜੇ health care services access ਕਰਦੇ ਹਾਂ ਇੱਦਾਂ ਹੋਣਾ ਚਾਹੀਦਾ mental health care ਵਾਸਤੇ so I think that's something very different from the other parties ਕਿ ਜਿਹੜੇ ਅਸੀਂ health care system ਦਾ ਇੱਕ holistic perspective ਲੈਂਦੇ ਹਾਂ so not only mental health but ਜਿਹੜਾ vision care dental care ਜੇ ਕੋਈ ਆਪਣੇ ਦੰਦ ਨਹੀਂ ਸਵਾਰ ਸਕਦਾ ਹੈ ਉਹ hospital ਦੇ ਵਿੱਚ ਪਹੁੰਚੂਗਾ that costs the system more down the road that person is suffering and in pain
if we can get them the dental care they need, they can not only get the relief they need, but we can help save the healthcare system money as well. It's using resources much more effectively. ਅਸੀਂ ਵੀ ਪ੍ਰਪੋਜ਼ ਕੀਤਾ ਹੈ ਕਿ 1.5 million homes construct ਕਰਨਾ ਚਾਹੁੰਦੇ ਹਾਂ ਇੱਥੇ province of Ontario ਦੇ ਵਿੱਚ। ਅਸੀਂ rent control ਦੀ measure ਬਾਰੇ ਗੱਲ ਕੀਤੀ ਸੀ, ਪਰ proposal ਬਹੁਤ sensible ਹੈ because ਅਸੀਂ ਜਦ ਦੇਖਦੇ ਹਾਂ liberal ਸਰਕਾਰ ਦੇ leadership ਦੇ ਨਾਲ we had the lowest level of housing being constructed, and Ford ਸਰਕਾਰ ਨੇ unfortunately ਦੂਜੇ ਤਰ੍ਹਾਂ ਦਾ development choose ਕਰਦੇ ਹੈ, not one that's making affordable homes available. So I think that's something both different ਕਰਦੇ ਹਨ, and especially ਇੱਕ ਵਧੀਆ piece ਹੈ ਜਿੱਦਾਂ earlier ਅਸੀਂ discuss ਕੀਤਾ ਹੈ, recognizing internationally trained professionals and their credentials. It's such an important part of the workforce, and something that I think governments have failed to do. Both ਬੰਦੇ ਆਪਣੇ skills recognize ਨਹੀਂ ਹੁੰਦੇ, ਉਹ underemployed ਹੁੰਦੇ ਆ, ਆਪਣੇ dreams ਨਹੀਂ realize ਕਰ ਸਕਦੇ, right? And so ਅਸੀਂ ਜਾਣਦੇ ਹਾਂ, ਸਮਝਦੇ ਹਾਂ, and ਤਾਂ ਹੀ bill ਅਸੀਂ last session ਦੇ ਵਿੱਚ ਵੀ propose ਕੀਤਾ ਹੈ, and something we're committed to doing, because we want to value what people bring to this province and make sure that they're helping us solve some of the biggest problems that we have as well. ਜੀ ਤੇ ਹੁਣ ਜਿੱਦਾਂ ਕਿ ਆਪਾਂ ਜਦੋਂ ਪ੍ਰਾਈਸਿਸ ਦੀ ਗੱਲ ਕਰਦੇ ਹਾਂ ਕਿ ਅਫੋਰਡੇਬਿਲਿਟੀ ਦੀ ਗੱਲ ਹੁੰਦੀ ਹੈ, ਸੋ ਕੋਈ ਇੱਦਾਂ ਦਾ ਹੈਗਾ ਪਰਪਸ ਜਿਹੜਾ ਤੁਸੀਂ ਕਿ ਜਿਹੜਾ ਮਿਨੀਮਮ ਵੇਜ ਹੈਗੀ ਹੈ ਕਿ ਕੋਈ ਆਈਡੀਆ ਕਿ ਉਹ ਵਧਾਈ ਜਾਵੇ, ਕਿਉਂਕਿ ਹਰ ਇੱਕ ਚੀਜ਼ ਦੇ ਜੇ ਪ੍ਰਾਈਸ ਵੱਧ ਰਹੇ ਨੇ ਤਾਂ ਮਿਨੀਮਮ ਵੇਜ ਜਿਹੜੀ ਹਜੇ ਵੀ 15 ਹੀ ਹੈਗੀ ਹੈ। ਸੋ such an important part of the equation, and thanks for the question, because jad assi quality of life de bare soch karte hain across the board sanu pata hai minimum wage is not enough. Even jada $15 da hun hoya hai, Ford sarkar ne oh cancel ਕੀਤੀ ਸੀ 2018 ਦੇ ਵਿੱਚ, ਉਹ 2018 ਦੇ ਵਿੱਚ ਹੋਣੀ ਚਾਹੀਦੀ ਸੀ 15, ਹੁਣ election ਤੇ ਪਹਿਲਾਂ ਉਹਨਾਂ ਨੇ increase ਕੀਤੀ ਹੈ। It's unfortunate. That's thousands of dollars could have been in Ontarians' pockets. NDP ਨੇ propose ਕੀਤਾ ਹੈ ਕਿ we get to a $20 minimum wage by 2026. So 4 ਸਾਲਾਂ ਦੇ ਵਿੱਚ ਇੱਕ ਸਾਲ ਬਾਅਦ dollar increase. And our plan is sustainable, predictable, and I see business community then all come karna chaਹੁੰਦੇ हैं to reach that goal. So ਏਦਾਂ ਤਾਂ ਨਹੀਂ ਕਿ election ਦੇ ਪਹਿਲਾਂ ਅਸੀਂ $1 $2 ਦਾ increase ਕਰਨਾ ਚਾਹੁੰਦੇ ਹਾਂ. We're trying to do this in a way that's measured, that's fair to people in the province of Ontario, but also fair to the business community so that they know what to expect over the next 4 years. ਜਦ ਅਸੀਂ business community ਦੇ ਨਾਲ ਗੱਲ ਕਰਦੇ ਹਾਂ, so many businesses understand ਕਿ ਜਦ ਅਸੀਂ fair wage pay ਕਰਦੇ ਹਾਂ, quality of life ਵੀ ਹੁੰਦੀ ਹੈ ਉਹਨਾਂ ਦੇ workers ਵਾਸਤੇ, and ਉਹ more productive ਵੀ ਹੋ ਸਕਦੇ ਆ, but also ਆਪਣੀ local economy ਨੂੰ contribute ਕਰ ਸਕਦੇ ਆ। You want to have healthy workers ਜਿਹੜੇ ਆਪਣੇ fair wages ਹੁੰਦੀ ਆ, ਆਪਣੀ life afford ਕਰ ਸਕਦੇ ਆ, and so even business leaders ਸਾਡੇ ਨਾਲ ਗੱਲ ਕਰਦੇ ਆ ਕਿ they do want to help get to a $20 minimum wage, and they want to work with government to be able to take care of workers. And I think we're at an important time economy ਦੇ ਵਿੱਚ ਕਿ ਜਿਹੜਾ opportunity ਆ ਇਸ important ਗੱਲ ਕਰਨੇ ਨੂੰ। ਓਕੇ, ਸੋ ਇੱਕ ਹੋਰ ਕੁਐਸਚਨ, ਜਦੋਂ ਬਰੈਂਪਟਨ ਦੀ ਗੱਲ ਆਉਂਦੀ ਹੈ, ਡਰਾਈਵਿੰਗ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਬਰੈਂਪਟਨ ਦੀ ਸਭ ਤੋਂ ਜ਼ਿਆਦਾ ਇੰਸ਼ੋਰੈਂਸ ਜਿਹੜੀ ਬਰੈਂਪਟਨ ਦੀ ਹੈ ਇਸ ਟਾਈਮ ਦੇ ਉੱਤੇ, ਸੋ ਤੁਸੀਂ ਟ੍ਰੈਫਿਕ ਬਾਰੇ ਕੀ ਕਹਿਣਾ ਚਾਹੋਗੇ ਕਿ ਕੁਝ ਵਧੀਆ ਰੂਲ ਬਣਾਏ ਜਾ ਰਹੇ ਨੇ ਕਿ ਇੱਕ ਤਾਂ ਜਿਹੜੀ ਰੈਕਲੈਸ ਡਰਾਈਵਿੰਗ ਜਿਹੜੀ ਉਹ ਸਭ ਤੋਂ ਜ਼ਿਆਦਾ ਬਰੈਂਪਟਨ ਵਿੱਚ ਹੁੰਦੀ ਹੈ, ਤੇ ਕੀ ਰੂਲ ਬਣਾਏ ਜਾ ਰਹੇ ਨੇ ਕਿ ਟ੍ਰੈਫਿਕ ਨੂੰ ਜਿਹੜਾ ਹੈ ਥੋੜ੍ਹਾ ਘਟਾਇਆ ਜਾਏ ਜਾਂ ਮਤਲਬ ਟ੍ਰੈਫਿਕ ਨੂੰ ਕਿੱਦਾਂ ਕੰਟਰੋਲ ਕੀਤਾ ਜਾਏ? ਜ਼ਰੂਰ। ਹੁਣ ਜਦ ਅਸੀਂ ਟ੍ਰੈਫਿਕ ਦੇ ਇਸ਼ੂ ਬਾਰੇ ਸੋਚ ਕਰਦੇ ਹਾਂ ਇੱਥੇ ਬਰੈਂਪਟਨ ਕਮਿਊਨਿਟੀ ਦੇ ਵਿੱਚ, ਹੁਣ ਅਸੀਂ ਗਰੋਇੰਗ ਸਿਟੀ ਆ, 700,000 population ਆ ਸਾਡੀ, and that's going to continue to grow. So ਸਾਨੂੰ ਨਾਲ ਦੀ ਨਾਲ ਜਿਹੜੀ transit ਦੀ infrastructure ਆ ਇਹ ਚਾਹੀਦੀ ਆ, and unfortunately ਅਸੀਂ inadequate investments ਮਿਲੀਆਂ ਸਾਨੂੰ। You understand, ਜੇ ਕਿਸੇ ਨੇ ਬੱਸ ਲੈਣੀ ਆ, ਘੰਟਾ plus ਲੱਗਦਾ ਹੈ ਜਾਣੇ ਨੂੰ from one end of Brampton to the other, ਏਦਾਂ ਹੋਣਾ ਨਹੀਂ ਚਾਹੀਦਾ। And my actually jab math student hundi si, and even after my election ladke I take transit, so I take the go bus, I take the Zoom, so mainu pata hai ki kai bari enna long wait hunda hai, and kai bari crowded buses hundiyan. So ਅਸੀਂ ਕਹਿੰਦੇ ਹਾਂ ਕਿ ਜੇ ਅਸੀਂ proper infrastructure invest ਕਰੋਗੇ and we're going to build the right infrastructure, people will use it. So ਅਸੀਂ propose ਕੀਤਾ ਹੈ all way two-way all day go ਸਾਡੇ community ਵਾਸਤੇ, ਜਿਹੜੇ go
go bus यूज़ करते हैं, go train यूज़ करते हैं, सानू पता है, you know, there's just not enough service all day. So जे असी इस project नू अगे लियाओंगे and fund करूँगे adequately, people can use the GO train more effectively, GO buses to get to and from. But also in Brampton, कोई option नहीं है कि जे गड्डी ना चलाओगे. So it's almost a very difficult situation because the transit infrastructure isn't there. So we want to invest in that. We want to get more people using the buses, but also cycles, you know, bicycles, active transportation. मैं actually ਬਜ਼ੁਰਗਾਂ ਦੇ ਨਾਲ ਗੱਲ ਕਰਦੀ ਸੀ, ਇਹ ਬਹੁਤ ਸਾਈਕਲ ਚਲਾਉਂਦੇ ਆ ਸਾਡੇ community ਦੇ ਵਿੱਚ, and you know, it's a sense of independence. ਉਹਨਾਂ ਦੇ ਵਾਸਤੇ ਸਾਈਕਲ ਚਲਾ ਕੇ ਬੱਸ ਲੈਣੇ ਨੂੰ. So it's not just for young people, it's for everyone in the community to use this infrastructure and get around without having to rely on a vehicle, right? But ਜੇ auto insurance premiums ਨੂੰ ਘਟਾਓਗੇ, this is also a cost savings to families in our community. So ਨਾਲ ਦੀ ਨਾਲ transit ਦਾ infrastructure increase ਕਰਨਾ ਚਾਹੀਦਾ, auto insurance premiums nu ਘਟਾਉਣਾ ਚਾਹੀਦਾ. That's how we're going to get people using and benefiting more from the transit systems. ਜੀ ਕਿਉਂਕਿ ਜੇ ਬੱਸ ਦਾ ਵੇਟ ਕਰਦੀ ਹੈ ਬ੍ਰੈਂਪਟਨ ਤਾਂ 30-40 ਮਿੰਟ ਦੀ ਵੇਟਿੰਗ ਹੈ. Well, ਮੈਂ actually York University ਜਾਂਦੀ ਸੀ and ਕਈ ਵਾਰੀ ਉੱਥੇ ਜਦ ਮੈਂ ਜਾਂਦੀ ਸੀ 3 ਬੱਸਾਂ ਲੈ ਕੇ ਜਾਣੀਆਂ ਸੀ. ਜ਼ੂਮ ਦੀ ਜਾਣੀਆਂ ਜਾਂਦੀਆਂ. ਜਦ ਤਾਂ ਜ਼ੂਮ ਹੈ ਨਹੀਂ ਸੀ, right? So I'm grateful ਕਿ ਥੋੜਾ ਜਿਹਾ ਐਡਵਾਂਸ ਹੋਇਆ, but it's gonna, we need to do so much better. So LRT ਦਾ ਜਿਹੜਾ project ਆ ਉਹਨੂੰ adequately fund ਹੋਣਾ ਚਾਹੀਦਾ. That should be going all the way to downtown GO station in Brampton, and even ਜਿਹੜੀ Queen Street the corridor, ਉਹਦੇ ਵਿੱਚ ਵੀ transit investments ਚਾਹੀਦੀਆਂ. Some forms of like rail, you know, ਦੇਖੋਗੇ city ਦੇ ਨਾਲ ਕੰਮ ਕਰਕੇ ਉਹਨਾਂ ਦੇ ਨਾਲ planning ਜਿਹੜੀ projects ਉਹਨਾਂ ਦੀ support ਕਰਨੀਆਂ ਚਾਹੀਦੀਆਂ. There's a lot of vision there right now. Brampton ਨੂੰ ਇੱਕ global hub ਬਣਾਉਣੇ ਨੂੰ, you know, we're just next to the airport. Even ਜਦ ਅਸੀਂ ਸੋਚ ਕਰਦੇ ਹਾਂ ਕਿੱਦਾਂ better connect ਕਰ ਸਕਦੇ ਹਾਂ airport ਨੂੰ, it's just in our backyard, right? ਇਹਦੇ ਬਾਰੇ futuristic ਸੋਚ ਚਾਹੀਦੀ ਹੈ. It's not just another highway ਜਦ ਅਸੀਂ transit ਦੇ ਬਾਰੇ ਸੋਚ ਕਰਦੇ ਹਾਂ, right? ਸਾਰੇ community members ਦੇ ਬਾਰੇ ਸੋਚ ਕਰਨਾ ਚਾਹੀਦਾ ਹੈ ਕਿੱਦਾਂ ਅਸੀਂ ਇੱਕ world class transit system ਬਣਾ ਸਕਦੇ ਹਾਂ ਸਾਡੇ community ਨੂੰ. ਜੀ ਸੋ ਇੱਕ ਹੋਰ ਇੱਕ ਜਸਟ ਲਾਸਟ ਹੈ ਕਿ अर्ਲੀ ਵੋਟਿੰਗ ਜਿਹੜੀ ਹੈ ਉਹ ਹੈਗੀ, ਲੋਕ अर्ਲੀ ਵੋਟ ਕਰ ਸਕਦੇ ਨੇ. ਸੋ ਉਹਦੇ ਬਾਰੇ ਤੁਸੀਂ ਕੁਝ ਐਂਡਲਾ ਮੈਸੇਜ ਦੇਣਾ ਚਾਹੋ ਸਾਡੀ ਆਡੀਅנס ਨੂੰ ਕਿ ਲੋਕੀ ਕਿਉਂ NDP ਨੂੰ ਹੀ ਵੋਟ ਕਰਨ ਫਿਰ, ਕਿ ਤੇ ਕਿਉਂ NDP ਅਗੇਨ ਇਜ਼ ਬੈਟਰ ਦੈਨ ਐਨੀਥਿੰਗ, ਕਿਉਂ ਤੁਸੀਂ ਲਾਸਟ ਵਿਸ਼ਵਾਸ ਦਿਲਾਉਣਾ ਚਾਹੋ ਲੋਕਾਂ ਨੂੰ ਕਿ ਦੁਬਾਰਾ ਦੇ ਕੈਨ ਟਰਸਟ ਯੂ, ਐਂਡ ਆਲਸੋ ਦੈਟ ਕਿ अर्ਲੀ ਵੋਟਿੰਗ ਬਾਰੇ ਜਿਹੜੇ ਇਹਨਾਂ ਨੂੰ ਨਹੀਂ ਪਤਾ ਕਿ ਉਹ ਪਹਿਲਾਂ ਵੀ ਵੋਟ ਕਰ ਸਕਦੇ, ਤਾਂ ਉਹਦੇ ਬਾਰੇ ਤੁਸੀਂ ਐਂਡ 'ਚ ਕੁਝ ਕਹਿਣਾ ਚਾਹੋ ਤਾਂ. ਜ਼ਰੂਰ. ਥੈਂਕਸ ਸੋ ਮਚ ਨੇਹਾ. ਸੋ ਸਾਰੇ ਕਮਿਊਨਿਟੀ ਮੈਂਬਰਸ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਸਾਡੀ ਐਡਵਾਂਸਡ ਪੋਲਸ ਓਪਨ ਹੈਗੀਆਂ. ਸੋ ਤੁਸੀਂ May 28th ਤੱਕ ਆਪਣੀ early voting ਕਰ ਸਕਦੇ ਆ. So we're encouraging everybody, get out and vote early. You have till May 28th for advanced polls. You can visit howtovote.ca to learn more about your local polling station in your community. June 2nd ਨੂੰ ਇੱਥੇ ਸਾਡੀ provincial election ਹੋਣ ਲੱਗੀ ਹੈ. So ਅਸੀਂ encourage ਕਰਦੇ ਹਾਂ community ਨੂੰ and members in Brampton Centre, NDP ਨੂੰ ਜ਼ਰੂਰ ਵੋਟਾਂ ਪਾਇਓ. ਸਾਡੇ ਵਿੱਚ ਵਿਸ਼ਵਾਸ ਰੱਖਿਓ. ਸਾਨੂੰ ਪਤਾ ਹੈ ਇਸ province ਦੇ ਵਿੱਚ ਬਹੁਤ ਕੁਝ ਟੁੱਟਿਆ ਹੋਇਆ ਹੈ. ਸਾਡਾ ਹੈਲਥ ਕੇਅਰ ਸਿਸਟਮ ਅੰਡਰਫੰਡਡ ਆ, ਐਜੂਕੇਸ਼ਨ ਸਿਸਟਮ ਅੰਡਰਫੰਡਡ ਆ, ਐਂਡ ਸਾਨੂੰ ਪਤਾ ਹੈ ਕਿ ਕਮਿਊਨਿਟੀਜ਼ ਨੂੰ ਅਫੋਰਡੇਬਿਲਿਟੀ ਦੀ ਇਸ਼ੂ ਟੌਪ ਆਫ ਮਾਈਂਡ ਆ. ਸੋ ਸਾਡੇ ਕੋਲ ਇੱਕ ਸਟਰੋਂਗ ਪਲਾਨ ਆ. ਐਂਡਰੀਆ ਹੋਰਵੈਥ ਇੱਕ ਵਧੀਆ ਲੀਡਰ ਆ, ਬਹੁਤ ਮਿਹਨਤ ਦੇ ਨਾਲ ਕੰਮ ਕੀਤਾ ਹੈ, ਸਾਡੀ ਇਸ਼ੂਜ਼ ਰੇਜ਼ ਕਰਦੇ ਰਹਿੰਦੇ ਆ. ਐਂਡ ਐਜ਼ ਯੂਰ ਲੋਕਲ ਮੈਂਬਰ ਜਿਹੜੀਆਂ ਸਾਡੀਆਂ ਬ੍ਰੈਂਪਟਨ ਦੀਆਂ ਇਸ਼ੂਜ਼ ਆ, ਸਾਡੇ ਹਸਪੀਟਲ ਦੇ ਬਾਰੇ, ਆਟੋ ਇੰਸ਼ੋਰੈਂਸ ਦੇ ਬਾਰੇ, ਸਾਡੇ ਟ੍ਰਾਂਜ਼ਿਟ ਸਿਸਟਮ ਦੇ ਬਾਰੇ, ਮੈਂ ਬਹੁਤ ਇਹ ਇਸ਼ੂਜ਼ ਤੁਹਾਡੀਆਂ ਰੇਜ਼ ਕੀਤੀਆਂ ਲੈਜਿਸਲੇਚਰ ਦੇ ਵਿੱਚ, ਐਂਡ ਪੈਸ਼ਨੇਟ ਲੀਡਰ ਹਾਂ ਤੁਹਾਡੇ ਕਮਿਊਨਿਟੀ ਵਾਸਤੇ. ਸੋ ਆਮ ਕਾਊਂਟਿੰਗ ਔਨ ਯੋਰ ਸਪੋਰਟ ਐਂਡ ਵੋਟ ਟੂ ਕੀਪ ਅਪ ਦੈਟ ਫਾਈਟ ਅਗੇਨ ਆਫਟਰ June 2nd. ਜੇ ਤੁਸੀਂ ਸਾਡੇ ਕੈਂਪੇਨ ਦੇ ਨਾਲ ਜੁੜਨਾ ਚਾਹੁੰਦੇ ਆ and you want to get involved, you can come on down to our community office. We are located at 50 Kennedy Road South in Brampton at Kennedy and Clarence. ਸਾਡੇ ਕੋਲ ਯੂਥ ਆ, ਬਜ਼ੁਰਗ ਆ, ਸਾਰੇ ਕਮਿਊਨਿਟੀ ਮੈਂਬਰਸ ਸਾਡੇ ਨਾਲ ਇਕੱਠੇ ਹੁੰਦੇ ਆ, ਐਂਡ ਇਹ ਜਿਹੜੀ ਸਾਡੀ movement at Brampton Centre ਦੇ ਵਿੱਚ join ਕਰੇ ਹੋਏ ਆ. So you know, let's keep growing and showing this local community that we can win again on June 2nd. Thank you for your support, and I'm looking forward to getting back to Queen's Park.
Okay, so it is one of my best interview too, and thank you so much Sara for being here. ਜਿੱਦਾਂ ਤੁਹਾਨੂੰ ਪਤਾ ਕਿ ਇਲੈਕਸ਼ਨ 'ਚ ਤਾਂ ਸਭ ਬਹੁਤ ਬਿਜ਼ੀ ਹੁੰਦਾ। ਥੈਂਕ ਯੂ ਸੋ ਮਚ ਤੁਸੀਂ ਆਏ, ਤੇ ਥੈਂਕ ਯੂ ਸੋ ਮਚ ਜਿਨ੍ਹਾਂ ਨੇ ਵੀ ਇਹ ਪੂਰਾ ਇੰਟਰਵਿਊ ਸੁਣਿਆ। ਉਮੀਦ ਕਰਦੀ ਹਾਂ ਤੁਸੀਂ ਜਿਹਨੂੰ ਵੀ ਤੁਹਾਨੂੰ ਲੱਗਦਾ ਤੁਹਾਨੂੰ ਵੋਟ ਪਾਉਣੀ ਚਾਹੀਦੀ ਤੁਸੀਂ ਵੋਟ ਪਾਓਗੇ, ਤੇ ਐਨਡੀਪੀ ਨੂੰ ਸਪੋਰਟ ਕਰਨਾ, ਐਨਡੀਪੀ ਨੂੰ ਦੁਬਾਰਾ ਇੱਕ ਮੌਕਾ ਦਓਗੇ। ਸੋ ਥੈਂਕ ਯੂ ਸੋ ਮਚ ਫॉर ਵਾਚਿੰਗ ਇਟ, ਐਂਡ ਆਈ ਰੀਅਲੀ ਵਿਸ਼ ਯੂ ਆਲ ਅ ਵੈਰੀ ਗੁੱਡ ਡੇ। ਥੈਂਕ ਯੂ।